एक महिला ने अपने ही गुवांडी उत्ते लगाए ने गंभीर आरोप किया कि गुवांडी गाली गलोच करदा ते नाल ही गंदी नीयत नाल देखदा है। सत श्री अकाल, तुसीं देख रहे हो फैक्ट न्यूज़ ते मैं सिमरन धालीवाल। एक महिला जिस दे गवांड दे विच इटली तो उसका गवांडी आया सी, पर उस महिला दे वल्लों अपने ही गवांडी दे उत्ते गंभीर इल्जाम लगाए जा रहे हैं। आते नाल ही कहा जा रहा है कि इस गवांडी दे वल्लों बदतमीजी की जा रही है ते नाल ही गंदी नीयत नाल महिला नूं वेख्या जा रहा है। इस नूं लैके बवाल खड़ा हो गया और जानते हैं कि आखिरकार पूरा मामला की है। अमृतसर के कणपुर काले ती रहण वाली कुलजिंदर कौर नामक औरत वल्लों अपने ही गवांडी जो कि इटली तो आया है ते गंभीर दोष लगाए जा रहे हैं। कहा जा रहा है कि एक व्यक्ति हमेशा ही उस नाल गाली गलोच करता है, गंदी नीयत नाल गंदे गंदे इशारे करता है। इस संबंधी महिला वालों पुलिस नूं कई बार शिकायत भी दी गई है, पर किसी ने भी सुनवाई नहीं की। थाने दे विच पुलिस अते उक्त व्यक्ति वालों उसका मजाक उड़ाया जा रहा है, जिस तो परेशान हो के उस वालों नशीला पदार्थ पी के जीवन लीला समाप्त करने की कोशिश की गई है। उते पीड़ित औरत ने उक्त व्यक्ति उपर कानूनी कार्रवाई की भी मांग की है। हाँ जी भैन जी, की नाम तुहाडा? मैं कुलजिंदर कौर। थोड़ा उच्ची बोलो। की नाम जी अपना? मेरा नाम कुलजिंदर कौर है। कितों ने सुनी हो? शाटे जी रहने वाली है, श्री हर कॉलोनी गली नंबर 3 कॉलोनी वाली गली की रहने वाली है। की होया जी जेड़ा तुसी एडा वड्डा जेड़ा कदम चुकया है, आखिरकार की गल होई है? ओ जी जेड़ा तुसी जैसा फैनल तुम जी गल 18 दी रात गगनदीप सिंह जो एक ही तो आया हुआ है, ओने रात दिन की हुई सी, रात 12:30 बजे का टाइम सी, जद आके मेरे गेट नु लत्ता मारनिया स्टार्ट कर दिया, गाल दिया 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 स्टार्ट की थी, और उस तो बाद मैं आप खुद ठीक नहीं सी, उस दिन की रात में ठीक नहीं सी, मेरा मल्ला सारा इकट्ठा होया, सारिया ने ओनू रोकिया पर रुकिया नहीं, मेरे महल ने ओनू बहुत कोशिश की रोकन की पर नहीं रुकिया, ओने फिर भी जबरदस्ती आत्ता मारिया, उस तो बाद चलो ओने चला गया, रात असी कंप्लेन सवेरे की कल तुम पहुंचाऊंगी। उतो के मनजीत सिंह इंचार्ज जेड़े से उन्होंने साड़ी कोई सुनवाई नहीं की, उस तो बाद मैं दरखास्त अपने उपर की डीएसपी बटाल साहब और एडीसी उन्होंने कंप्लेन की, उन्होंने एसएचओ साहब ने मारक की, उस तो बाद मेरे नु उथे मैडम उथे बुलाया, महिला मंत्री लेडीज बैठी है थाने के अंदर, उन्होंने सामने भी मैनु बहुत माड़ा चंगा बोलिया, पर लेडीज पुलिस ने उन्होंने कुछ नहीं किया, मैनू ही दवाई के, उस तो बाद मैं कल अपनी गेट अगे बैठी हुई सी, मैं ठीक नहीं सी, ए एक्टिवा ते आया, इन्हें मैनु बहुत गंदे गंदे इशारे मार के, मैं हुण बोल के की दसा, इन्हें मेरे नाल की कीता, मैं बोल सकती हाँ जो इन्होंने किया? इन्होंने अपनी जीप खोली, जीप खोल के मेनु गंदा इशारा मारिया, कहिंदा जो फड़ लो मेरा फड़ ला जा, मैं इंचार्ज मनजीत सिंह नु पैसे दिते हुए आ, खरीदिया होया वा, वो मेरा की कर लेगा, मैं एस एच ओ साहब नु फोन करके ते मारिया कि सर मेरे नाल इदा दी हरकत हुई है और मेनु इदा हरकत करके गया आ, उन्होंने उस टाइम ते मेनु कहा कि मैं हुणे इंचार्ज मनजीत सिंह नु तुहाडे कोल भेजदा आ, मौके ते आए। दूजी धिर की जो असी गल करते हैं तो दूजी धिर के नाल राबता किया गया, तो इटली तो आए हुए गगनदीप सिंह ने आरोपों बेबुनियाद दसिया अते सिरे ते नकारिया। उसने कहा कि अपने मोहल्ला निवासियों की हाजिरी के विच वह दस रहा सी कि बीते लंबे समय तो वह विदेश में रहिंदा सी, उसके विदेश जाने तो बाद इस महिला के परिवार वालों उसनू तंग परेशान किया जाता सी। यह महिला कुलविंदर कौर पहला भी उसके रिश्तेदारों नू ब्लैकमेल करके पैसे लै चुकी है, तो हुण इस महिला वालों उक्त व्यक्ति नू ब्लैकमेल किया जा रहा है, झूठे दोषों के फसाया जा रहा है। नाम दसो? नाम मेरा गगनदीप सिंह। कितने रहिंदे? पिंड मेरा मुगो सही है, पर इतने हरगोबिंद एवीन्यू। तुहाडे ते इल्जाम लाए जा रहे ने जी, जिहड़े उन्हां बारे की कहना चाहते? ये सारे बयान जां इल्जाम जिहड़े बेबुनियाद ने जी, जो भी इन्होंने कहा सारा झूठ किया, इहदे विच कोई सच्चाई नहीं है। की कारण की है? कोई रंजिश है पुराने इन्हां दे नाल? साडी काफ़ी 1.5-2 साल तो रंजिश चलती आ रही है, जिहदा ये नजायज़ फायदा उठाते हैं। मेरी बेटी आ, मेरी वाइफ, मेरा बेटा इत्थे रहिंदे ने, मेरे मगरों भी इन्हां नूं तंग परेशान करते हैं,
जो झूठ बोल के जो भी इन्होंने साडे परिवार दे विच लड़ाई झगड़ा करवाया उहदा मैं आन के फैसला किया उहदे बारे इन्हां नूं मैं बोलिया कि इह क्यों किया सारा ਤੇ ਇਹ ਜੋ ਵੀ ਹੁਣ ਮੇਰੇ ਤੇ ਕਾਰਵਾਈ ਕਰਵਾਉਣ ਦੇ ਸਾਰੀ ਝੂਠ ਪਹਿਲਾਂ ਵੀ ਤੁਹਾਡੇ ਕੋਲ ਜਿਹੜਾ ਤੰਗ ਪਰੇਸ਼ਾਨ ਕਰਕੇ ਪੈਸੇ ਪਹਿਲਾਂ ਵੀ ਤੰਗ ਪਰੇਸ਼ਾਨ ਕਰਦੇ ਮੇਰੇ ਸਾਂਢੂ ਕੋਲੋਂ ਇਹਨਾਂ ਨੇ 20,000 ਰੁਪਇਆ ਰਾਜੀਨਾਮੇ ਦਾ ਲਿਆ ਜੀ ਹੁਣ ਵੀ ਕੋਈ ਇਹਨਾਂ ਨੇ ਡਿਮਾਂਡ ਰੱਖੀ ਉਹਦਾ ਕੀ ਨਾਮ ਔਰ ਕਿਹੜੇ ਮੈਗਨੇਜਰ ਡਿਊਟੀ ਕਰ ਉਹ ਹਰਜੀਤ ਸਿੰਘ ਉਹਨਾਂ ਦਾ ਨਾਮ ਜੀ ਸੀਨੀਅਰ ਸਬ ਇਨਸਪੈਕਟਰ ਤੇ ਸੀਨੀਅਰ ਸਬ ਇਨਸਪੈਕਟਰ ਨੇ ਮੌਜੂਦਾ ਨੇ ਹਾਂਜੀ ਮੌਜੂਦਾ ਕੀ ਨਾਮ ਲੇਡੀ ਦਾ ਜਿਹੜਾ ਇਲਜ਼ਾਮ ਲਾ ਰਹੀ ਕੁਲਜਿੰਦਰ ਕੌਰ ਉਰਫ ਕੋਮਲ ਤੇ ਇਹਨਾਂ ਦਾ ਇੱਕ ਭਰਾ ਬਣਿਆ ਵਾ ਸਤਨਾਮ ਸਿੰਘ ਟੀਟਾ ਉਹ ਇਹਨਾਂ ਦੇ ਨਾਲ ਰਲ ਕੇ ਸਾਰਿਆਂ ਨੂੰ ਸਾਨੂੰ ਹਰਾਸਮੈਂਟ ਕਰਦੇ ਆ ਤੰਗ ਪਰੇਸ਼ਾਨ ਕਰਦੇ ਆ ਪਰ ਬਹੁਤ ਭੱਦੇ ਇਲਜ਼ਾਮ ਲਾਏ ਨੇ ਕਿ ਤੁਸੀਂ ਪ੍ਰਾਈਵੇਟ ਪਾਰਟ ਤਾਂ ਹੀ ਉਹਨਾਂ ਨੂੰ ਨਹੀਂ ਇਹ ਗਲਤ ਗੱਲ ਆ ਮੇਰੀ 15 ਸਾਲ ਦੀ ਬੇਟੀ ਨਾਲ ਆ ਸਕੂਟਰੀ ਦੇ ਅਸੀਂ ਆ ਰਹੇ ਆ ਮੈਂ ਆਪਣੀ ਵਾਈਫ ਦੀ ਮੈਡੀਸਿਨ ਲੈਣ ਗਿਆ ਬਸ ਹੋਰ ਮੈਂ ਕੁਝ ਨਹੀਂ ਇੱਕ ਮੈਂ ਐਨਆਰ ਆਈ ਆ ਕੁਝ ਇਹ ਫਾਇਦਾ ਉਠਾਉਂਦੇ ਨੇ ਕਿ ਇਹ ਪੈਸੇ ਇਹਨਾਂ ਕੋਲ ਜ਼ਿਆਦਾ ਹੁਣ ਇਹ ਨਹੀਂ ਪਤਾ ਕਿ ਅਸੀਂ ਕਿਹੜੀਆਂ ਦੁੱਖ ਤਕਲੀਫਾਂ ਚੋਂ ਲੰਘਣ ਡਏ ਆ ਘਰਾਂ ਦੇ ਖਰਚੇ ਸਾਰੇ ਇੱਕੋ ਜਿਹੇ ਮੈਂ ਐਨਆਰ ਆਈ ਆ ਇਹਨਾਂ ਨੂੰ ਇਹੋ ਹੀ ਆ ਕਿ ਜਿੱਦਾਂ ਬਾਕੀ ਲੋਕਾਂ ਨੂੰ ਅਸੀਂ ਡਰਾ ਧਮਕਾ ਕੇ ਜਾਂ ਹਰਾਸ ਕਰਕੇ ਪੈਸੇ ਲੈ ਲੈਣੇ ਉਦਾਂ ਹੀ ਇਹਦੇ ਕੋਲ ਲਈਏ ਮੈਂ ਕੋਈ ਅਜਿਹਾ ਕੀਤਾ ਜਾ ਰਿਹਾ ਤੁਹਾਨੂੰ ਪੈਸੇ ਮੰਗਾ ਹਾਂਜੀ ਸਾਰਾ ਬਲੈਕਮੇਲ ਹੀ ਤਾਂ ਕਰ ਰਹੇ ਆ ਸਾਰਾ ਕੁਝ ਬਲੈਕਮੇਲ ਹੀ ਆ ਭਾਜੀ ਜੇ ਪਹਿਲਾਂ ਵੀ ਤੁਹਾਡੇ ਨਾਲ ਹੋਇਆ ਤਾਂ ਇਸ ਬਾਰੇ ਪੁਲਿਸ ਨੂੰ ਇਤਲਾਹ ਦਿੱਤੀ ਹੁੰਦਾ ਹੀ ਇਤਲਾਹ ਦਿੱਤੀ ਸਾਰਾ ਕੁਝ ਪੁਲਿਸ ਨੂੰ ਪਤਾ ਇਹਨਾਂ ਦੇ ਬਾਰੇ ਜੋ ਅਸੀਂ ਫੈਸਲਾ ਹੋਇਆ ਵਾ ਉਦੋਂ ਵੀ ਫੈਸਲਾ ਸਾਡੀ ਬੇਟੀ ਦੇ ਹੱਕ 'ਚ ਹੋਇਆ ਕਿ ਇਹਨੂੰ ਬੜਾ ਪਰੇਸ਼ਾਨ ਕਰਦੇ ਸੀ 15 ਸਾਲ ਏਜ ਆ ਉਹਦੀ ਅਤੇ ਬਾਅਦ ਦੇ ਵਿੱਚ ਇਹਨਾਂ ਨੇ ਉਹੀ ਰੰਜਿਸ਼ ਜੋ ਜਦੋਂ ਮੈਂ ਇੰਡੀਆ ਅੱਜ 4 ਸਾਲ ਬਾਅਦ ਆਇਆ ਮੈਂ ਕੋਈ ਲੜਾਈ ਝਗੜਾ ਕਰਨ ਜਾਂ ਕਿਸੇ ਮੁੱਦੇ 'ਤੇ ਨਹੀਂ ਆਇਆ ਮੇਰਾ ਸਾਰਾ ਰਿਕਾਰਡ ਕਢਾ ਕੇ ਦੇਖ ਲਿਆ ਜਾਵੇ ਮੈਂ 2004 ਦਾ ਬਾਹਰ ਹਾਂ ਹੁਣ ਮੰਗ ਹੀ ਕਰਦੇ ਆ ਹੁਣ ਮੇਰੀ ਮੰਗ ਇਹੀ ਆ ਕਿ ਮੇਰੇ ਪਰਿਵਾਰ ਨੂੰ ਜਾਂ ਮੈਨੂੰ ਇਹ ਤੰਗ ਪਰੇਸ਼ਾਨ ਕਰ ਰਹੇ ਨੇ ਬਹੁਤ ਜ਼ਿਆਦਾ ਕਿ ਹੱਦੋਂ ਵੱਧ ਅਤੇ ਬੇਨਤੀ ਆ ਹਾਂਜੀ ਬਾ ਇਹ ਸੋਚਦੇ ਆ ਕਿ ਇਹ ਆ ਗਏ ਆ ਅਸੀਂ ਇਹਨਾਂ ਨੂੰ ਕਹਾਂਗੇ ਕਿ ਅਸੀਂ ਬਾਹਰ ਨਹੀਂ ਜਾਣ ਦੇਣਾ ਇਹ ਡਰਦੇ ਮਾਰੇ 40-50,000 ਜਾਂ 1,00,000 ਰੁਪਇਆ ਦੇਣਗੇ ਕੀ ਰਾਜੀਨਾਮੇ ਦਾ ਕਹਿਣਗੇ ਹੁਣ ਅਸੀਂ ਤਾਂ ਇਹੋ ਸੋਚ ਰਿਹਾ ਕਿ ਅਸੀਂ ਬਾਹਰ ਵੀ ਨਹੀਂ ਜਾਂਦੇ ਤੁਸੀਂ ਜੋ ਰਾਜੀਨਾਮਾ ਕਰਨਾ ਨਾ ਕਰੋ ਇੱਥੇ ਜਿਹੜੀ ਨਿਬੇੜਦੀ ਹੁਣ ਮੈਂ ਨਿਬੇੜ ਕੇ ਜਾਊਂਗਾ ਕਿਉਂ ਜੇ ਮੈਂ ਇੱਕ ਗੱਲ ਹੈ ਕਿ ਉਸ ਲੇਡੀਜ਼ ਵੱਲੋਂ ਹੁਣ ਬਲਕਿ ਇੱਕ ਹਿਸਾਬ ਦਾ ਤੰਗ ਪਰੇਸ਼ਾਨ ਹੋ ਕੇ ਜਿਵੇਂ ਦੱਸਿਆ ਜਾ ਰਿਹਾ ਉਹਦੇ ਵੱਲੋਂ ਕਿ ਮੈਂ ਤੰਗ ਪਾਉਣਾ ਤੋਂ ਹੋ ਕੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਤੁਹਾਨੂੰ ਕਿਸ ਦਾ ਇਲਜ਼ਾਮ ਲੱਗ ਰਿਹਾ ਕੁਛ ਇਹ ਇਲਜ਼ਾਮ ਬੇਬੁਨਿਆਦ ਆ ਮੈਂ ਕੋਈ ਤੰਗ ਪਰੇਸ਼ਾਨ ਨਹੀਂ ਕੀਤਾ ਮੈਂ ਘਰੋਂ ਜਾਣਾ ਆਪਣੀ ਬੇਟੀ ਨਾਲ ਜਾਣਾ ਜਾਂ ਮੈਂ ਆਪਣੇ ਬੇਟੇ ਨਾਲ ਜਾਂ ਆਪਣੀ ਵਾਈਫ ਦੇ ਨਾਲ ਜਾਣਾ ਕੋਈ ਵੀ ਇਨਸਾਨ ਮੂਰਖ ਇਹੋ ਜਿਹਾ ਨਹੀਂ ਹੋ ਨਾਮ ਦੱਸ ਕੇ ਮੈਂ ਕਾਮਰੇਡ ਸਰਬਜੀਤ ਹੈਰੀ ਸ਼ਹੀਦ ਭਗਤ ਸਿੰਘ ਹੋਇਆ ਸਭਾ ਤੋਂ ਜਿਹੜੇ ਇਲਜ਼ਾਮ ਲਾਏ ਜਾ ਰਹੇ ਨੇ ਇਹਨਾਂ ਦੇ ਉਹਨਾਂ ਬਾਰੇ ਕੀ ਸਫਾਈ ਦੇਣੀ ਹੋ ਗਈ ਅੱਜ ਤੋਂ ਤਕਰੀਬਨ 4 ਮਹੀਨੇ ਪਹਿਲਾਂ ਇਹੋ ਜਿਹੇ ਕੁਛ ਇਲਜ਼ਾਮ ਇਹਨਾਂ ਦੇ ਸਾਂਢੂ ਸਾਹਿਬ ਤੇ ਵੀ ਲਗਾ ਕੇ ਉਹਨਾਂ ਕੋਲੋਂ ਧੱਕੇ ਨਾਲ 20,000 ਰੁਪਇਆ ਲਿਆ ਡਰਾ ਕੇ ਧਮਕਾ ਕੇ ਉਹਨਾਂ ਦੀ ਸਿਹਤ ਵੀ ਮੇਰੇ ਖਿਆਲ ਉਦੋਂ ਠੀਕ ਨਹੀਂ ਸੀਗੀ ਹਸਪੀਟਲ ਐਡਮਿਟ ਸੀਗੇ ਉਹ ਅਤੇ ਉਹਨਾਂ ਨੂੰ ਡਰਾ ਕੇ ਧਮਕਾ ਕੇ ਜਦਕਿ ਇਹਨਾਂ ਦਾ ਆਉਣਾ ਜਾਣਾ ਸੀਗਾ ਇਹਨਾਂ ਦੇ ਘਰ 'ਚ ਪਹਿਲਾਂ ਵੀ ਅਤੇ ਆਉਣ ਜਾਣ ਦੇ ਵਿੱਚ ਇੱਕ ਦੂਜੇ ਦੇ ਵਾਕਫ ਸੀਗੇ ਪਰ ਉਹਨਾਂ ਨੇ ਵੇਖਿਆ ਵੀ ਪਹਿਲਾਂ ਇਹਨਾਂ ਦੇ ਸਾਂਢੂ ਨੂੰ ਠੱਗ ਲਿਆ ਅਤੇ ਹੁਣ ਇਹਨਾਂ ਦੇ ਹਸਬੈਂਡ ਜਿਹੜੇ ਆ ਉਹ ਤਕਰੀਬਨ 4-5 ਸਾਲ ਤੋਂ ਜਿਹੜੇ ਵਿਦੇਸ਼ ਸੀਗੇ ਇਟਲੀ ਉੱਥੋਂ ਵਾਪਸ ਆਏ ਆ ਅਤੇ ਉੱਥੋਂ ਆਉਂਦਿਆਂ ਸਾਰ ਹੀ ਇਹਨਾਂ ਦੇ ਘਰ ਦੇ ਵਿੱਚ ਦਖਲ ਅੰਦਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਅਤੇ ਜੇ ਜਿਹੜੀਆਂ ਗੱਲਾਂ ਉਹ ਚਾਹੁੰਦੇ ਸੀ ਇਹਨਾਂ ਨੇ ਨਹੀਂ ਕੀਤੀਆਂ ਹੁਣ ਇਹਨਾਂ 'ਤੇ ਇਹ ਐਲੀਗੇਸ਼ਨ ਲਗਾਤਾ ਵੀ ਮੈਨੂੰ ਇਹਨਾਂ ਨੇ ਜਿਹੜਾ ਵਾ ਉਹ ਗਲਤ ਢੰਗ ਨਾਲ ਵੇਖਿਆ ਮੈਨੂੰ ਗਲਤ ਇਸ਼ਾਰੇ ਕੀਤੇ ਆ ਮੇਰੇ ਨਾਲ ਮਤਲਬ ਗਲਤ ਵਤੀਰਾ ਵਰਤਿਆ ਉਹ ਭੱਦੇ ਇਲਜ਼ਾਮ ਲਾਤੇ ਜੀ ਜ਼ਿਆਦਾਤਰ ਇਹ ਪ੍ਰਾਈਵੇਟ ਪਾਰਟ ਵੀ ਦਰਸਾਉਂਦੀ ਜਿਹੜੀ ਦੇਖੋ ਭਾਅ ਜੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਆ ਜੀ ਪੁਲਿਸ ਪ੍ਰਸ਼ਾਸਨ ਜਿਹੜੀ ਆ ਉਹ ਬੈਠੀ ਆ ਸਾਡੇ ਲੋਕਾਂ ਲਈ ਆਮ ਲੋਕਾਂ ਲਈ ਗਰੀਬ ਲੋਕਾਂ ਲਈ ਅਤੇ ਜਿਹੜੇ ਵਿਦੇਸ਼ 'ਚੋਂ ਆਏ ਆ ਉਹਨਾਂ ਲਈ ਵੀ ਪੁਲਿਸ ਬੈਠੀ ਆ ਜੀ ਤੁਸੀਂ ਮੈਂ ਪ੍ਰਸ਼ਾਸਨ ਅੱਗੇ ਇੱਕ ਇਹ ਮੰਗ ਕਰੂੰਗਾ ਵੀ ਉਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਕੀਤੀ ਜਾਵੇ ਇਸ ਲੇਡੀਜ਼ ਦੀ ਅਤੇ ਸਤਨਾਮ ਸਿੰਘ ਜੋ ਟੀਟਾ ਬੀਟਾ ਜੋ ਵੀ ਆ ਉਹਦੀ ਜਿਹੜੀ ਆ ਉਹ ਵੈਰੀਫਿਕੇਸ਼ਨ ਕੀਤੀ ਜਾਵੇ ਵੀ ਇਹਨਾਂ ਦੇ ਰਿਲੇਸ਼ਨ ਕੀ ਆ ਦੂਸਰੀ ਗੱਲ ਨਾਲ ਦੀ ਨਾਲ ਇਹ ਵੈਰੀਫਿਕੇਸ਼ਨ ਕੀਤੀ ਹੈ ਵੀ ਇਹ ਜਨਾਨੀ ਜਿਹੜੀ ਆ ਇੱਥੇ ਰਹਿ ਰਹੀ ਆ ਅਤੇ ਇਸ ਦਾ ਜਿਹੜਾ ਵਤੀਰਾ ਕੀ ਆ ਲੋਕਾਂ ਨਾਲ ਇਹ ਵੈਰੀਫਿਕੇਸ਼ਨ ਕਰਕੇ ਜਿਹੜਾ ਵਾ ਉਹ ਜਿਹੜਾ ਵਾ ਪ੍ਰਸ਼ਾਸਨ ਆਪਣੇ ਢੰਗ ਨਾਲ ਜਿਹੜਾ ਆਪਣੀ ਕਾਰਜਕਾਰੀ ਉਠਾਵੇ ਵਿਹਾਰ ਕਿਸ ਤਰ੍ਹਾਂ ਦਾ ਜੀ ਇਟਲੀ ਤੋਂ ਆਏ ਨੇ ਜਾਂ ਕਿਵੇਂ ਇਹਨਾਂ ਦਾ ਸਾਡੇ ਸਾਰੇ ਮਹੱਲੇ ਵਾਲੇ ਬੈਠੇ ਨੇ ਮਾੜਾ ਦੇਖੋ ਇਹ ਮੇਰਾ ਦੋਸਤ ਆ ਜੀ ਅਸੀਂ ਤਕਰੀਬਨ 10 ਤੋਂ 15 ਸਾਲ ਦੇ ਦੋਸਤ ਹਾਂ ਸਾਡਾ ਘਰ ਵੀ ਆਉਣਾ ਜਾਣਾ ਸਾਡਾ ਪਿਆਰ ਹੈ ਇੱਕ ਦੂਜੇ ਨਾਲ ਕਾਫੀ ਜ਼ਿਆਦਾ ਅਸੀਂ ਇੱਕ ਦੂਜੇ ਨੂੰ ਮਿਲਦੇ ਵਰਤਦੇ ਹਾਂ ਅੱਜ ਤੱਕ ਅਸੀਂ ਪਰਿਵਾਰਾਂ 'ਚ ਮਿਲਦੇ ਵੀ ਹਾਂ ਇਹੋ ਜਿਹੀ ਕੋਈ ਹਰਕਤ ਨਾ ਆਪਾਂ ਸੁਣੀ ਆ ਅਤੇ ਨਾ ਅਸੀਂ ਦੇਖੀ ਆ ਹੁਣ ਇਹ ਜਿਹੜੀ ਗੱਲ ਕਹਿ ਰਿਹਾ ਵੀ ਗਲੀ ਦੇ ਵਿੱਚ ਖਲੋ ਕੇ ਨਾਲੇ ਭੰਗੜਾ ਪਾਇਆ ਨਾਲੇ ਪ੍ਰਾਈਵੇਟ ਪਾਰਟ ਵਿਖਾਇਆ ਅਤੇ ਆਂਢੀ ਗੁਆਂਢੀ ਅੰਨੇ ਨੇ ਵੀ ਜਾਂ ਆਂਢੀ ਗੁਆਂਢੀਆਂ ਨੂੰ ਕੋਈ ਅੱਖਾਂ ਦੀ ਪ੍ਰੋਬਲਮ ਹੈ ਵੀ ਉਹਨਾਂ ਦੇ ਸੋਜਿਸ਼ ਆ ਗਈ ਅੱਖਾਂ 'ਚ ਉਹਨਾਂ ਦੇ ਮਹੱਲੇ ਵਾਲਿਆਂ ਨੇ ਥੋੜ੍ਹੇ ਜਿਹੇ ਤੁਹਾਡੇ ਦੇ ਇਹਨਾਂ ਦੇ ਇਲਜ਼ਾਮ ਲਾਤੇ ਗਏ ਅਸੀਂ ਵੀ ਦੇਖਿਆ ਇਹ ਪਾਰਟ ਆਫ ਇਨਵੈਸਟੀਗੇਸ਼ਨ ਆ ਤੁਸੀਂ ਇਹਨਾਂ ਦੇ ਮਹੱਲੇ 'ਚ ਵੀ ਆਏ ਹੋ ਇਹਨਾਂ ਦੇ ਮਹੱਲੇ ਦੇ ਜਿਹੜੇ ਦੇਖੋ ਸ਼ਹਾਦਤ ਭਰ ਰਹੇ ਆ ਸਾਰੀਆਂ ਬੀਬੀਆਂ ਉਹਨਾਂ ਦੇ 3 ਬੀਬੀਆਂ ਨਾਲ ਬੈਠੀਆਂ ਇੱਥੇ ਇਸ ਵੇਲੇ 10 ਤੋਂ 15 ਬੀਬੀਆਂ ਇਹਨਾਂ ਦੇ ਮਹੱਲਾ ਪੂਰਾ ਇਕੱਠਾ ਆ ਉਹ ਦੱਸ ਰਹੇ ਵੀ ਇਹਨਾਂ ਦਾ ਅਸਰ ਸੂਕ ਚੰਗਾ ਵਾ ਗਲੀ
ਤੇ ਜੇ ਇਹੋ ਜਿਹੇ ਐਲੀਗੇਸ਼ਨ ਲਾ ਕੇ ਕਿਸੇ ਨੂੰ ਬਲੈਕਮੇਲ ਕਰਨਾ ਇਹ ਸਰਾਸਰ ਜਾਤੀ ਆ। ਇਸ ਸੰਬੰਧੀ ਜਾਂਚ ਅਧਿਕਾਰੀ ਦਾ ਕਿਹਾ ਜਾ ਰਿਹਾ ਹੈ ਕਿ ਦੋਵੇਂ ਧਿਰਾਂ ਦੇ ਬਿਆਨ ਲੈ ਲਏ ਗਏ ਹਨ ਅਤੇ ਕਾਰਵਾਈ ਕੀਤੀ ਜਾ ਰਹੀ ਹੈ। ਜੋ ਵੀ ਦੋਸ਼ੀ ਪਾਇਆ ਜਾਵੇਗਾ ਉਸ ਖਿਲਾਫ ਕਾਨੂੰਨੀ ਕਾਰਵਾਈ ਜ਼ਰੂਰ ਹੋਵੇਗੀ। ਮਨਜੀਤ ਸਿੰਘ ਐਸਆਈ। ਕੀ ਇਹ ਸਰ ਮਸਲਾ ਜਿਹੜਾ ਦਰਖਾਸਤ ਹੈ ਦੋ ਤਰ੍ਹਾਂ ਦਾ ਆਂਢੀ ਗਵਾਂਢੀ ਹੈਗੇ ਆ ਤੇ ਜਾਂਚ ਪੜਤਾਲ ਚੱਲ ਰਹੀ ਸੀਨੀਅਰ ਜੇ ਅਫਸਰ ਆ ਐਸਓ ਸਾਹਿਬ ਉਹ ਡੈ ਡੀਲ ਕਰਨਾ ਜੋ ਵੀ ਜਿਨ੍ਹਾਂ ਦੀ ਕਾਰਵਾਈ ਦੋਸ਼ੀ ਪਾਇਆ ਗਿਆ ਉਹਦੇ ਖਿਲਾਫ ਕਾਰਵਾਈ ਜਿਹੜੀ ਦੱਸਿਆ ਜੀ ਉਹਨਾਂ ਨੇ ਇਲਜ਼ਾਮ ਵੀ ਲਾਏ।